अस्सलाम वालेकुम दोस्तों, क्या हाल चाल है? खैर खरीत से उम्मीद करूंगा कि सारे देखने वाले बिल्कुल ठीक होंगे। दोस्तों सर्दी की शिदत में बहुत ज़्यादा इजाफा हो गया है और धुंध का राज जो है ना वो कायम हो चुका है। दोस्तों 10:45 हो गए हैं और गांव में धुंध की शिदत का ये आलम है जी। ये देखें, ये मुझे एक चीज़ और नज़र आ गई है। मुझे लग रहा है कि वो सामने बाबे रंगली की गाय का रेवड़ जो है ना जी झुंड, वो मुझे लगता है गांव में आया हुआ है जी। चलते हैं जी, वो देखते हैं। ये देखें जी, फुल तैयारियां हैं जी सर्दियों के ईंधन की तैयारी के लिए। चलते हैं जी, ये गाय देखते हैं बाबे रंगली की। इस दरख्त के ऊपर शहद का छत्ता लगा हुआ है और उस दिन मैं उतारने लगा था लेकिन मेरी पहुंच से दूर था, वो अभी भी खड़ा है। अब नहीं छेड़ना इनको। ये देखे जी बाबे रंगली की गायों का रेवड़। ये खुले में ही रहती हैं सारी रात और जहां से दिल करता है ये खाती पीती हैं, इनको कोई भी नहीं रोकता। आप साहब बाबे रंगली दिया न, आंदे न छेड़ भी होता है नंदे नाल कोई। अच्छा रह गई। चलो जी, हां जी ठीक है। हैं वैसे चंगी संभिया हुई सुतरिया हुई। अमिनाल क्या लेना है आपने? हैं? स्कूल क्यों नहीं गया आज? स्कूल क्यों नहीं गया? छुट्टी की थी। हाँ ताया की किया? मटर है। प्याज है?
ਕੀ ਰੇਟ ਆ? 240 ਦਾ ਕਿਲੋ ਪਿਆਜ਼ ਕਰ ਦੇ, ਕਿਲੋ ਪਿਆਜ਼ ਕਰ ਦੇ ਤੇ ਕਿਲੋ ਕਰ ਦੇ ਅਮਰੂਦ। ਕਿਲੋ ਅਮਰੂਦ ਕਰ ਦੇ, ਨਹੀਂ ਇਹਨੂੰ ਘਰ ਜਾ ਕੇ ਕੱਟ ਕੇ ਦਿਆਂਗਾ। ਕਿਲੋ ਪਿਆਜ ਕਰ ਦੇ, ਕਿਲੋ ਅਮਰੂਦ ਕਰ ਦੇ, ਟਮਾਟਰ ਟਮੂਟਰ ਪਾ ਦੇ। ਕੀ ਨਾਂ ਹੈ ਆਪਣਾ? ਮੁਹੰਮਦ ਆਸਫ। ਅੱਛਾ, ਇਹ ਗਾਈ ਨਾਲ ਤੁਸੀਂ ਹੁੰਦੇ ਹੋ? ਇਹ ਕਿੰਨਾ ਕੁ ਪਿੰਡ ਨਾਲ ਹੁੰਦੇ ਹੋ ਤੁਸੀਂ ਇਹਨਾਂ ਨਾਲ? 25-30 ਕਿਲੋਮੀਟਰ ਰੋਜ਼ਾਨਾ ਕਾਰ ਜਾਂਦੀਆਂ। ਤੇ ਤੁਸੀਂ ਨਾਲ ਨਾਲ ਰਹਿਣਾ ਹੁੰਦਾ ਜਾਂ ਰਾਤੀ ਘਰ ਚਲੇ ਜਾਂਦੇ ਹੋ ਜਾਂ ਕਿਤੇ ਚਲੇ ਜਾਂਦੇ ਹੋ? ਨਾਲ ਹੀ ਰਹੀਦਾ ਵਾ, ਜੇ ਕਿਤੇ ਠੰਡ ਬਹੁਤੀ ਹੋ ਜਾਵੇ ਤਾਂ ਕਿਤੇ ਡੇਰੇ ਤੇ ਪੈ ਜਾਈਦਾ। ਅੱਛਾ, ਤੇ ਗਾਵਾਂ ਖੁੱਲੀਆਂ ਰਹਿੰਦੀਆਂ? ਇਹ ਕਿਹੜੇ ਦਰਬਾਰ ਦੀਆਂ ਗਾਵਾਂ ਹੈਗੀਆਂ? ਇਹ ਬਾਬਾ ਜੀ ਰੰਗ ਵਾਲੀ ਸਰਕਾਰ। ਬਾਬਾ ਜੀ ਰੰਗ ਵਾਲੀ, ਇਹਨਾਂ ਲੋਕੀ ਸਰ ਸ਼ਮੀਰ ਵਾਲੇ ਦੀਆਂ। ਤੇ ਆਂਦੇ ਸੀ ਇੱਕ ਯਾਰ ਇਹਨਾਂ ਦਾ ਇੰਡੀਆ ਵੀ ਟੱਪ ਗਿਆ ਸੀ। ਹਾਂਜੀ ਹਾਂਜੀ ਸੁਣਿਆ। ਹਾਂਜੀ, ਉਹ ਬਾਬਾ ਜੀ ਘੁੱਗਰ ਸਾਹਿਬ ਹੁੰਦੇ ਸੀ ਹਜ਼ਾਰ ਤੇ, ਜਦੋਂ ਉਦੋਂ ਇੱਕ ਸਾਡੇ ਜਿਹੜਾ ਨਾਲ ਹੈਗੀਆਂ ਸੀ, ਉਹ ਨਿਕਲ ਗਈਆਂ ਸੀ ਅੱਗੇ। ਅੱਛਾ, ਉਹ ਕਦੋਂ ਦਾ ਵਾਕਿਆ? ਬੜੇ ਚਿਰਾਂ ਦਾ। ਪਾਕਿਸਤਾਨ ਚ ਹੀ ਆ ਸਾਰੇ। ਅੱਛਾ, 12-14 ਹੋਣਗੇ। 12-14 ਹੋਣਗੇ ਤੇ ਸਾਰਿਆਂ ਦੇ ਨਾਲ ਬੰਦਾ ਹੁੰਦਾ? ਸਾਰਿਆਂ ਦੇ ਬੰਦੇ ਉੱਥੋਂ ਦੇ ਸ਼ਹਿਰ ਵਾਲੇ ਹੁੰਦੇ ਨੇ, ਜਿਹੜੇ ਉੱਥੋਂ ਦੇ ਲੋਕ ਹੁੰਦੇ ਨੇ, ਸਾਈਂ ਲੋਕ। ਅੱਛਾ, ਜਿਹੜੇ ਬਾਬੇ ਦੇ ਮੁਰੀਦ ਨੇ ਜਿਹੜੇ ਸ਼ਹਿਰ ਚ ਜਾਂਦੇ ਆ, ਬਾਬੇ ਦੇ ਪਸ਼ੂ ਨਾਲ ਰਲ ਜਾਂਦੇ ਆ ਉਹਨਾਂ ਦੇ। ਹਾਂਜੀ, ਉਹ ਉੱਥੇ ਦੇ ਆ, ਉਹ ਉਹਨਾਂ ਦੀ ਡਿਊਟੀ ਹੁੰਦੀ ਹੈ, ਫਿਰ ਉਹ ਨਾਲ ਰਲ ਜਾਂਦੇ ਆ। ਰਾਤੀ ਆਪਣੇ ਘਰਾਂ ਤੇ ਡੰਗਰ ਖੁੱਲੇ? ਨਹੀਂ, ਹਾਂ ਘਰਾਂ ਚ ਕਿਉਂ, ਨਾਲ ਜੀ, ਨਾਲ ਹੀ। ਅੱਛਾ, ਘਰ ਵਾਲੇ ਜਿਹੜੇ ਉਹ ਘਰਾਂ ਚ। ਅੱਛਾ, ਤੇ ਇਹ ਫਿਰ ਲੋਕੀ ਫੜਦੇ ਫੁੜਦੇ ਨਹੀਂ ਇਹਨਾਂ ਨੂੰ? ਨਹੀਂ ਜੀ, ਇਹ ਅੱਲਾ ਪੀਰ ਦਾ ਮਾਲ ਹੈ, ਇਹਨਾਂ ਨੂੰ ਕਿਸੇ ਤੋਂ ਫੜਨਾ ਕਿਸੇ ਨੇ? ਅੱਛਾ, ਇਹ ਕਿਹੜਾ ਨੁਕਸਾਨ ਕਰਦੀਆਂ ਕਿਸੇ ਦਾ? ਅੱਛਾ, ਨਹੀਂ ਆਖਰ ਪੱਠਾ ਬੜਾ ਦਿਖਾਉਂਦੀਆਂ ਹੀ ਆ ਨਾ। ਪੱਠਿਆਂ ਦਾ ਕੋਈ ਨਹੀਂ ਹੈ, ਪੱਠੇ ਥੋੜੇ ਬਹੁਤੇ ਇੱਕ ਅੱਧੀ ਡੰਡੀ ਨੂੰ ਪਾਉਂਦੀਆਂ, ਕੋਈ ਨਹੀਂ, ਲੋਕ ਆਪ ਪਿਆਰ ਨਾਲ ਖਵਾਉਂਦੇ ਨੇ। ਅੱਛਾ, ਬਰਕਤ ਹੀ ਹੈ ਨਾਲ। ਅੱਛਾ, ਇਹ ਜਿਹੜੇ ਖੇਤ ਚ ਜਾਂਦੀਆਂ ਉੱਥੇ ਕੀ ਆਉਂਦੇ, ਬਰਕਤ ਹੋ ਜਾਂਦੀ ਹੈ ਨਾਲ? ਅੱਲਾ ਦੀ ਰਹਿਮਤ ਹੈ ਜੀ। ਅੱਛਾ, ਚਲੋ ਠੀਕ। ਸਕੂਲ ਕਿਉਂ ਨਹੀਂ ਗਿਆ ਅੱਜ? ਕਿਉਂ ਹੈਂ? ਕਿਉਂ ਛੁੱਟੀ ਕਿਉਂ ਕੀਤੀ ਹੈ? ਯੇ ਦੇਖੇ ਜੀ, ਪਹਿਲੇ ਇਤਨਾ ਸਮਾਨ ਜੋ ਥਾ ਵੋ 100-150 ਮੇਂ ਆ ਜਾਤਾ ਥਾ, ਲੇਕਿਨ ਜਬ ਸੇ ਇਨਕਲਾਬ ਆਇਆ ਤਬ ਸੇ 400-500 ਰੁਪਇਆ ਲੱਗ ਜਾਤਾ ਹੈ ਜੀ। ਇਹ ਦੇਖੇ ਜੀ, ਹਮਾਰੀ ਬਖਤੋ ਇਸਕੀ ਇੱਕ ਆਂਖ ਜੋ ਥੀ ਨਾ ਵੋ ਬਿਲਕੁਲ ਖਰਾਬ ਹੋ ਗਈ ਥੀ, ਔਰ ਆਜ ਮੈਂ ਦੇਖ ਰਹਾ ਹੂੰ ਕਿ ਇਸਕੀ ਆਂਖ ਜੋ ਹੈ ਨਾ ਜੀ ਵੋ ਠੀਕ ਮੁਝੇ ਲੱਗ ਰਹੀ ਹੈ। ਮੇਰੇ ਨਾਲ ਡਰਾਪ ਲੈਂਦੇ ਹੈਂ? ਡਰਾਪ ਕਿੱਥੇ ਲਿਆ ਦੇ, ਇਸਕੋ ਡਰਾਪ ਵਗੈਰਾ ਡਾਲਾ ਹੈ ਹਮਨੇ, ਤੋ ਅਬ ਕੁਛ ਇਸਕੀ ਆਂਖ ਜੋ ਹੈ ਨਾ ਜੀ ਆਜ ਮੁਝੇ ਬਿਹਤਰ ਲੱਗ ਰਹੀ ਹੈ। ਪਿਛਲੇ 3-4-5 ਦਿਨ ਸੇ ਤੋ ਐਸੇ ਲੱਗ ਰਿਹਾ ਥਾ ਕਿ ਜੈਸੇ ਇਸਕੀ ਆਂਖ ਜੋ ਹੈ ਵੋ ਜ਼ਾਇਆ ਹੋ ਗਈ ਹੈ। ਮਿਨਾਲ ਇੱਧਰ ਕੀ ਪਿਆਰੀ ਹੈ ਜੇ, ਆਈਏ ਦੇਖੇ ਜੀ, ਗੁੜ ਨਿਖਰ ਰਿਹਾ ਹੈ ਔਰ ਮੁਝੇ ਖੁਦ ਕੇ ਲੀਏ ਚਾਹੀਏ ਥਾ। ਇਸ ਦਫ਼ਾ ਸਾਰੇ ਮਹਿਮਾਨ ਜੋ ਆਏ ਥੇ ਉਨਕੋ ਮੈਨੇ ਇੱਧਰ ਸੇ ਲੈ ਕੇ ਦੇ ਦਿਆ ਗੁੜ, ਖੁਦ ਅਭੀ ਮੈਨੇ ਨਿਕਾਲਨਾ ਹੈ, ਇਨਸ਼ਾਅੱਲਾ ਥੋੜ੍ਹੇ ਦਿਨੋਂ ਤੱਕ ਨਿਕਾਲੇਂਗੇ ਗੁੜ। ਤਾਜ਼ਾ ਗੁੜ ਜੀ। ਲੈ ਜੀ, ਅੱਜ ਸਾਰਾ ਦਿਨ ਸੂਰਜ ਨਹੀਂ ਨਿਕਲਾ ਔਰ
धुंध और सर्दी की शिद्दत ही रही है और उम्मीद भी नहीं है क्योंकि अब 4 से टाइम ऊपर हो चुका है। उम्मीद है कि कल भी मौसम ऐसा ही रहेगा। आज जाना था फैसलाबाद, नहीं जा सका। ले जी दोस्तों, आज मगरिब की अजान मुझे डेरे पर ही हो गई है। शाम को मैं फिर आ गया था क्योंकि लकड़ियां नहीं थी। उजर को कहा है वो रेड़े पे लाद के लाएगा जनाब अभी थोड़ी देर में घर, जानवरों को अंदर बांध लेगा तो फिर वो ले आएगा। अभी देख ले अंधेरा हो गया है और मगरिब की अजानें भी हो चुकी हैं, धुंध भी पड़ना शुरू हो गई है जी। वीडियो को लाइक करना है, चैनल को सब्सक्राइब लाजमी करना है, कमेंट्स लाजमी करने हैं जी। रब रखा।